सत श्री अकाल जी, तुसी वेख रहे हो पंजाबी न्यूज़। मैं तुहाडे नाल हरप्रीत सिंह गिल खबरों का विस्तार करेंगे, पर सब तो पहले एक नज़र हुण तक दीआं सुरखियां ते। खेती कानूनों खिलाफ किसानों का अंदोलन लगातार जारी। संयुक्त किसान मोर्चे के आगुओं वालों दिए गए सदे उत्ते भलके देश भर च 12 बजे तो 3 बजे तक होगा चक्का जाम। बजट सैशन दौरान लोकसभा ते राज्यसभा च किसानों के मुद्दे उत्ते हुई चर्चा। विरोधी धिरां दे आगुआं ने केंद्र सरकार उत्ते साधा निशाना किया, खेती कानून किसानों के हक च नहीं। केंद्रीय खेतीबाड़ी मंत्री नरेंद्र तोमर ने राज्यसभा च दिता बयान, किया खेती कानून किसानों के हक च विरोधी कर रहे हैं किसानों नूं गुमराह। हुण खबरां विस्तार नाल। खेती कानूनां विरुद्ध किसानां दा अंदोलन 72 दिनां तों जारी है। सरकार ते किसानां विचाले कई दौर दी गलबात हुई पर सारियां बेसिट्टां रहियां। अजिहे च हुण किसानां ने कल यानी कि 6 फरवरी नूं चक्का जाम करन दा ऐलान कीता है। देश भर च किसान हाईवे जाम करके अपना विरोध प्रदर्शन करनगे। इस विच किसान अंदोलन की अगवाई कर रहे संयुक्त किसान मोर्चे के आगू राकेश टिकैत का कहना है कि दिल्ली च चक्का जाम नहीं होवेगा। टिकैत ने कहा कि यूपी अते उत्तराखंड के किसान चक्का जाम नहीं करनगे। यह फैसला गन्ने की कटाई और गन्ने दा मिलों तक पहुँचने कारण लिया गया। उन्हें कहा कि सिर्फ तहसील और कलैक्टोरेट पद्धर के अधिकारियों मंग पत्र दिता जाएगा। दस दिए कि किसानों वालों देश भर के राष्ट्रीय और राजमार्गों दोपहर 12 बजे तो 3 बजे तक जाम किया जाएगा। किसान आगू ने आख्या कि एमरजेंसी और जरूरी सेवावान जिमें एंबूलेंस स्कूल बस आदि रोकिया नहीं जाएगियां। चक्का जाम पूरी तरह शांतमई और हिंसक रहेगा। देश भर च किसान जथेबंदियों वालों भलके चक्का जाम का सदा दिता गया, जिस तहत किसान मजदूर संघर्ष कमेटी वालों अमृतसर च बैठक का आयोजन किया गया, जिस तहत वख-वख किसान जथेबंदियों के आगुओं ने बैठक च हिस्सा लिया ते चर्चा की। इस मौके आगुओं ने कहा कि कल 12 बजे तो 3 बजे तक चक्का जाम किया जाएगा ते केंद्र सरकार तो खेती कानून वापस लैण की मांग की जाएगी। बजट सैशन दौरान लोकसभा ते राज्यसभा विच किसानों के मुद्दे उत्ते चर्चा हो रही है, जिस दौरान श्रोमणी अकाली दल के संसद मैंबर सुखदेव सिंह ढींसा ने कहा कि सरकार का कहना है कि खेती कानून किसानों के लाभ लिए ने पर वह इन कानूनों नहीं चाहते। उन्हें कहा कि गणतंत्र दिवस की हिंसा च जो लोग घटना के पिछे ने उन्होंने फड़या नहीं गया पर किसानों दोषी ठहराया जा रहा है। ये अजिहे किसान ने जिन्ह ने देश लिए बलिदान दिता है। उन्हें कहा कि किसानों नाल चर्चा तो बाद कानून लियाना चाहिए सी। ढींसा ने कहा कि मैं प्रधानमंत्री को अपील करता हाँ कि किसानों को सम्मानजनक तरीके नाल सुन, यही इस विवाद का हल करने का एकमात्र तरीका है। उधर राज्यसभा में किसान अंदोलन का मुद्दा चुकया गया। इस दौरान कांग्रेस के संसद मैंबर प्रताप सिंह बाजवा ने किसानों को खालिस्तानी कहे जाने के मुद्दे उत्ते सरकार को घेरिया। उन्हें कहा कि तुसी सानू राष्ट्रवाद ना सिखाओ, साडे पंजाब च हर महीने एक बच्चा तिरंगे च लिपट के पिंड पहुँचता है। उन्होंने सरकार तो सवाल किया कि कोरोना काल में चोर दरवाजे नाल खेती कानूनों ऑर्डिनेंस के तौर उत्ते लियाउण दी की जरूरत सी, जदों इन्ने साल इंतजार किया तां 6 महीने होर इंतजार क्यों नहीं किया। इस मौके उन्होंने PM नूं अपील की कि वह वड्डा दिल दिखाउण अते खेती कानून वापस लैण। उन्हें कहा कि केंद्र डरावे ना देवे क्योंकि पंजाबी किसी तो डरन वाले नहीं। बजट सैशन दौरान लोकसभा ते राज्यसभा च किसानों के मुद्दे उत्ते चर्चा हुई, जिस दौरान खेतीबाड़ी मंत्री नरेंद्र सिंह तोमर ने राष्ट्रपति के भाषण उत्ते धन्नवाद प्रस्ताव उत्ते अपनी गल रखी। चर्चा दौरान तोमर ने किसानों नूं देश की सब तो वड्डी ताकत दस्सिया। तोमर ने कहा कि मोदी सरकार किसानों के भले लिए वचनबद्ध है। तोमर ने भी कहा कि असीं किसानों के हित च काम कर रहे हैं। खेती कानूनों उत्ते अपनी गल रखते हुए तोमर ने विरोधी धिर तों सवाल किया कि खेती कानूनों च काला की है वह दसो। तोमर ने कहा कि किसानों नूं भड़काया जा रहा है कि उन्होंने जमीन चली जाएगी। विरोधी धिर दसे कि कॉन्ट्रैक्ट फार्मिंग किहड़े प्रबंध च अजिहा लिखिया है। उन्होंने शिकायत उत्ते विरोधी धिर ने नाराजगी जताई। खेतीबाड़ी मंत्री तोमर ने कहा कि भारत सरकार किसी भी सोध लिए तैयार है पर इसका मतलब यह नहीं है कि कानून में कोई कमी है। उन्हें कहा कि किसान आगू खेती कानूनों में कमी नहीं दस सके। दसनयोग है कि प्रधानमंत्री नरेंद्र मोदी 8 फरवरी यानी कि सोमवार को राज्यसभा में राष्ट्रपति के भाषण के धन्यवाद प्रस्ताव उत्ते संबोधन कर सकते हैं। सिरसा च किसान महापंचायत का आयोजन किया गया, जिस विच इनैलो के विधायक अभय चौटाला नूं किसान आगुओं ने केसरी सम्मान नाल सम्मानित किया। दस दिए कि अभय चौटाला ने किसान दे हक विच विधायकी तों अस्तीफा दिता। इस मौके चौटाला ने केंद्र सरकार उत्ते तिखा निशाना साधिया। दिल्ली सिख गुरद्वारा प्रबंधक कमेटी के प्रधान मनजिंदर सिंह सिरसा ने विदेशी शख्सियतों वालों किसान अंदोलन की हमायत की शलाघा की है। इस दे नाल ही उन्हें कहा कि मीडिया के एक हिस्से वालों किसानों उन्हां दा समर्थन करन वाले नूं बदनाम किया जा रहा है जो मंदभाग है। रेहाना का खालिस्तानी कनेक्शन, ग्रेटा थनबर्ग का खालिस्तानी कनेक्शन, तुसी देख रहे होगे
ਕੱਲ ਦੇ ਟੀਵੀ ਚੈਨਲ ਇੱਕ ਇਹੀ ਖਬਰ ਉਹਨਾਂ ਕੋਲ ਬਚੀ ਆ ਔਰ ਕਿਤਨਾ ਛੜਪਟਾ ਰਹੇ ਨੇ, ਕਿਤਨਾ ਹਾਲਾਤ ਖਰਾਬ ਹੋਈ ਪਈ ਆ ਕਿ ਕਿਉਂ ਰਿਹਾਨਾ ਨੇ ਟਵੀਟ ਕਰ ਦਿੱਤਾ, ਰਿਹਾਨਾ ਨੂੰ ਵੀ ਖਾਲਿਸਤਾਨੀ ਬਣਾ ਦਿੱਤਾ। ਇਹ ਕ੍ਰੈਡੀਬਿਲਿਟੀ ਇਹਨਾਂ ਟੀ ਵੀ ਚੈਨਲਾਂ ਦੀ। ਗ੍ਰੇਟਾ ਜਿਹੜੀ ਕਿ 18 ਸਾਲ ਦੀ ਇੱਕ ਬੱਚੀ ਆ, ਉਹਨੂੰ ਵੀ ਅੱਤਵਾਦੀ ਬਣਾ ਦਿੱਤਾ। ਕਿਉਂ? ਕਿਉਂਕਿ ਉਹ ਕਿਸਾਨੀ ਦੇ ਹੱਕ ਅੰਦਰ ਉਹਨੇ ਟਵੀਟ ਹਾਂ ਹਾਂ ਕਰ ਕਿਵੇਂ ਦਿੱਤਾ? ਇਹ ਤਾਂ ਸਾਨੂੰ ਬਰਦਾਸ਼ਤ ਹੀ ਨਹੀਂ ਨਾ, ਕਿਸਾਨੀ ਦੇ ਹੱਕ ਦੇ ਅੰਦਰ ਕੋਈ ਬੋਲੇ, ਇਹ ਤਾਂ ਟੀ ਵੀ ਚੈਨਲ ਕਹਿੰਦੇ ਅਸੀਂ ਮੰਨਣ ਨੂੰ ਤਿਆਰ ਹੀ ਨਹੀਂ ਅਤੇ ਬਰਦਾਸ਼ਤ ਕਰ ਹੀ ਨਹੀਂ ਸਕਦੇ। ਫਿਰ ਸਰਕਾਰ ਦੀ ਚਾਪਲੂਸੀ ਕਿਵੇਂ ਹੋਈ ਜੇ ਅਸੀਂ ਮੰਨ ਹੀ ਲਿਆ? ਅਤੇ ਵੱਡੇ ਵੱਡੇ ਐਂਕਰ ਜਿਹਨਾਂ ਦਾ ਬੜਾ ਅਸੀਂ ਸਨਮਾਨ ਕਰਦੇ ਸੀ, ਮਾਫ਼ ਕਰਨਾ, ਕਈ ਟੀ ਵੀ ਚੈਨਲਾਂ 'ਤੇ ਦੋ ਕੌੜੀ ਦੇ ਵਕਾਊ ਲੱਗਣ ਤੱਕ ਪਏ ਨੇ, ਦੋ ਕੌੜੀ ਦੇ ਵਕਾਊ। ਐਂ ਲੱਗਦਾ ਏ ਕਿ ਸ਼ਾਇਦ ਕੁੱਤੇ ਨੂੰ ਵੀ ਕੋਈ ਇਸ ਤਰ੍ਹਾਂ ਰੋਟੀ ਪਾ ਕੇ ਆਪਣੇ ਵੱਲ ਨਹੀਂ ਕਰ ਸਕਦਾ ਸੀ, ਉਹਦੀ ਵੀ ਕੋਈ ਨਾ ਕੋਈ ਵਫ਼ਾਦਾਰੀ ਹੁੰਦੀ ਆ। ਪਰ ਇਹਨਾਂ ਲੋਕਾਂ ਨੇ ਸਾਰਾ ਕੁਛ ਵੇਚਤਾ। ਇਹ ਕਹਿੰਦੇ ਸੀ ਨਾ ਇੰਡੀਪੈਂਡੈਂਟ ਮੀਡੀਆ, ਇਹ ਵਕਾਊ ਮੀਡੀਆ ਹੈ, ਵਕਾਊ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਮਰਦਾਨਾ ਜੀ ਦੇ 562ਵੇਂ ਜਨਮ ਦਿਹਾੜੇ ਮੌਕੇ ਗੁਰਦੁਆਰਾ ਤੋਖਾ ਸਾਹਿਬ ਪਿੰਡ ਫੱਗਣ ਮਾਜਰਾ ਪਟਿਆਲਾ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਦੌਰਾਨ ਰਾਗੀ ਸਿੰਘਾਂ ਨੇ ਸੰਗਤ ਨੂੰ ਹਰ ਜਸ ਨਾਲ ਨਿਹਾਲ ਕੀਤਾ। ਇਸ ਮੌਕੇ ਅਦਾਰਾ ਚੜ੍ਹਦੀ ਕਲਾ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਪ੍ਰਬੰਧਕਾਂ ਨੇ ਸਨਮਾਨ ਕੀਤਾ। ਪ੍ਰਬੰਧਕ ਕਮੇਟੀ ਦੇ ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਭਾਈ ਮਰਦਾਨਾ ਜੀ ਦਾ ਜਨਮ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਉਣਾ ਚਾਹੀਦਾ ਹੈ। ਨਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਕਰਵਾਏ ਜਾ ਰਹੇ ਪਾਠਬੋਧ ਸਮਾਗਮਾਂ ਦੇ 5ਵੇਂ ਦਿਨ ਤਖ਼ਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਸ਼ਿਰਕਤ ਕੀਤੀ। ਪਾਠਬੋਧ ਸਮਾਗਮ ਦੌਰਾਨ ਗੁਰਬਾਣੀ ਦੀ ਸੰਥਿਆ ਪ੍ਰਾਪਤ ਕਰ ਰਹੀ ਸੰਗਤ ਨੂੰ ਸਿੱਖਿਅਤ ਕਰਨ ਲਈ ਪ੍ਰੇਰਦਿਆਂ ਤਖ਼ਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਗੁਰਬਾਣੀ ਨੂੰ ਸ਼ੁੱਧ ਰੂਪ 'ਚ ਪੜ੍ਹਨਾ, ਸੁਣਨਾ ਅਤੇ ਉਚਾਰਨ ਕਰਕੇ ਗੁਰਬਾਣੀ ਨੂੰ ਅਮਲੀ ਰੂਪ ਵਿੱਚ ਹਿੱਸਾ ਬਣਾਉਣਾ, ਇਸ ਕਰਕੇ ਅਹਿਮ ਹੈ ਕਿਉਂਕਿ ਗੁਰਬਾਣੀ ਦਾ ਫਲਸਫਾ ਮਨੁੱਖ ਦੇ ਜੀਵਨ ਅਤੇ ਜਿਉਣ ਦੇ ਢੰਗ ਨੂੰ ਪੂਰੀ ਤਰ੍ਹਾਂ ਬਦਲਣ ਦੇ ਸਮਰੱਥ ਹੈ। ਇਸੇ ਲੜੀ ਤਹਿਤ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ ਵਿਖੇ 1 ਤਰੀਕ ਤੋਂ ਨਿਤਨੇਮ ਦੀਆਂ ਬਾਣੀਆਂ ਜਿਹੜੀਆਂ ਨੇ ਸਾਡੀਆਂ, ਜਿਨ੍ਹਾਂ ਨੂੰ ਸਿੱਖ ਰੋਜ਼ ਨਿਤਨੇਮ ਦੇ ਰੂਪ ਦੇ ਵਿੱਚ ਪੜ੍ਹਦਾ ਹੈ, ਸੁਣਦਾ ਹੈ ਔਰ ਗੁਰਬਾਣੀ ਨਾਲ ਨਿਤਨੇਮ ਦੇ ਰਾਹੀਂ ਸਾਂਝ ਪਾਉਂਦਾ ਹੈ, ਉਨ੍ਹਾਂ ਦੀ ਸੰਥਿਆ ਦੇਣ ਦਾ ਪ੍ਰਬੰਧ ਜਿਹੜਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਸੁਚੱਜੇ ਪ੍ਰਬੰਧਕਾਂ ਵੱਲੋਂ, ਮੈਨੇਜਮੈਂਟ ਵੱਲੋਂ ਜਿਹੜਾ ਹੈ ਉਹ ਕੀਤਾ ਗਿਆ। ਇਹਦੇ ਲਈ ਮੈਂ ਜਿੱਥੇ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ, ਬਹੁਤ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਨਿਤਨੇਮ ਦੀ ਸੰਥਿਆ ਲੈਣ ਵਾਸਤੇ ਸ਼ਾਮਲ ਹੋ ਰਹੀਆਂ ਨੇ। ਉੱਥੇ ਮੈਂ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਨੇ ਜਾਂ ਸਾਡੇ ਸਤਿਕਾਰਯੋਗ ਟਰੱਸਟੀ ਨੇ ਸਤਿੰਦਰ ਸਿੰਘ ਜੀ ਟੌੜਾ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਬਹੁਤ ਸੋਹਣਾ ਅਤੇ ਅੱਛਾ ਉਪਰਾਲਾ ਜਿਹੜਾ ਇਹਨਾਂ ਨੇ ਗੁਰਬਾਣੀ ਨਾਲ ਜੁੜਨ ਵਾਸਤੇ ਸਿੱਖ ਸੰਗਤਾਂ ਨੂੰ ਜਿਹੜਾ ਉਹ ਅਰੰਭਿਆ ਔਰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਹੈ ਵੱਡੇ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤੇ ਜਾਣਗੇ, ਜਿੱਥੇ ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਹੈ ਉੱਥੇ ਉੱਥੇ ਸਮਾਗਮ ਕਰਨ ਦੀ ਬਿਉਂਤਬੰਦੀ ਹੈ। ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ, ਬਹਾਦਰਗੜ੍ਹ, ਇਹ ਨਵੇਂ ਪਾਤਸ਼ਾਹ ਦੇ ਪ੍ਰਮੁੱਖ ਸਥਾਨ ਹੈ, ਇੱਥੇ ਵੀ ਜਿਹੜਾ ਹੈ ਸਮਾਗਮ ਜਿਹੜੇ ਨੇ ਅਸੀਂ ਕਰਨੇ ਨੇ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਚੜ੍ਹਦੀ ਕਲਾ ਗਰੁੱਪ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਦੇ ਗ੍ਰਹਿ ਵਿਖੇ ਪੁੱਜੇ। ਇਸ ਮੌਕੇ ਉਹਨਾਂ ਨੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ SST ਨਗਰ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮੈਡਮ ਜਸਵਿੰਦਰ ਕੌਰ ਦਰਦੀ, ਸਟੇਟ ਅਵਾਰਡੀ ਡਾਕਟਰ ਇੰਦਰਪ੍ਰੀਤ ਕੌਰ, ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਸਤਵੀਰ ਸਿੰਘ, ਜਤਿੰਦਰਪਾਲ ਸਿੰਘ, ਚੜ੍ਹਦੀ ਕਲਾ ਟਾਈਮ ਟੀਵੀ ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ ਦਰਦੀ ਵੀ ਮੌਜੂਦ ਰਹੇ। ਇਸ ਮੌਕੇ ਜਥੇਦਾਰ ਸਾਹਿਬ ਨੇ ਚੜ੍ਹਦੀ ਕਲਾ ਟਾਈਮ ਟੀਵੀ ਉੱਤੇ ਬਣਾਈ ਗਈ ਡਾਕੂਮੈਂਟਰੀ ਵੀ ਵੇਖੀ। ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਪਬਲਿਕ ਸਕੂਲ ਜਿਹੜਾ ਚੜ੍ਹਦੀ ਕਲਾ ਗਰੁੱਪ ਵੱਲੋਂ ਚਲਾਇਆ ਜਾ ਰਿਹਾ ਉਹਦੇ ਵਿੱਚ ਵਿਜ਼ਿਟ ਕਰਨ ਦਾ ਮੌਕਾ ਮਿਲਿਆ। 10 ਸਕੂਲ ਜਿਹੜੇ ਨੇ ਇਸ ਅਦਾਰੇ ਵੱਲੋਂ ਚਲਾਏ ਜਾ ਰਹੇ, ਮਾਣ ਹੈ ਕਿ ਕੰਮ ਦੇ ਇਸ ਅਦਾਰੇ ਵੱਲੋਂ ਬੱਚਿਆਂ ਨੂੰ ਸੰਸਾਰੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਦੀ ਵਿੱਦਿਆ ਕੀਤੀ ਜਾ ਰਹੀ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਇਸ ਗਰੁੱਪ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਧਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ SP ਸਿੰਘ ਉਬਰਾਏ ਵੱਲੋਂ ਸਮਾਜ ਸੇਵਾ ਵਿੱਚ ਨਵਾਂ ਯੋਗਦਾਨ ਪਾਉਣ ਲਈ ਕਲਾਨੌਰ ਵਿਖੇ ਜ਼ਿਲ੍ਹਾ ਪਲਾਨਿੰਗ ਕਮੇਟੀ ਦੇ ਚੇਅਰਮੈਨ ਨਿੱਜਰ ਜੀ ਅਤੇ DC ਮੁਹੰਮਦ ਇਸਫਾਕ ਨਾਲ ਮੀਟਿੰਗ ਕੀਤੀ ਗਈ।
ਜਿੱਥੇ ਹੋਰ ਵੀ ਬਹੁਤ ਸਾਰੇ ਮੈਂਬਰ ਮੌਜੂਦ ਰਹੇ। ਬੈਠਕ ਕਰਨ ਦਾ ਉਦੇਸ਼ ਮੈਮੋਰੀਅਲ ਬਣਾਉਣ ਬਾਰੇ ਸੀ, ਜਿਸ ਦੇ ਲਈ ਕਰਤਾਰਪੁਰ ਵਿੱਚ ਇੱਕ ਪਾਰਕ ਦੀ ਸਿਲੈਕਸ਼ਨ ਕੀਤੀ ਗਈ, ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਮੈਮੋਰੀਅਲ ਬਣਾਇਆ ਜਾਵੇਗਾ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਚੇਅਰਮੈਨ ਡਾਕਟਰ ਐਸਪੀ ਸਿੰਘ ਉਬਰਾਏ ਨੇ ਦੱਸਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਮੈਮੋਰੀਅਲ ਲਈ ਬਰਕਤਪੁਰ ਵਿੱਚ ਇੱਕ ਪਾਰਕ ਦੀ ਸਿਲੈਕਸ਼ਨ ਕੀਤੀ ਗਈ ਹੈ, ਜਿੱਥੇ ਕਿ ਗਰਾਊਂਡ ਲੈਵਲ ਤੋਂ 70 ਫੁੱਟ ਉੱਚੀ ਇਮਾਰਤ ਬਣਾਈ ਜਾਵੇਗੀ ਅਤੇ ਹੇਠਾਂ ਇੱਕ ਮਿਊਜ਼ੀਅਮ ਬਣਾਇਆ ਜਾਵੇਗਾ, ਜਿੱਥੇ ਕਿ ਇਤਿਹਾਸਿਕ ਤਸਵੀਰਾਂ ਲਗਾਈਆਂ ਜਾਣਗੀਆਂ। ਨਾਲ ਹੀ ਇੱਕ ਟਾਵਰ ਉੱਤੇ ਘੰਟਾ ਘਰ ਬਣਾਇਆ ਜਾਵੇਗਾ। ਉਹਨੇ ਕਿਹਾ ਕਿ ਮੈਮੋਰੀਅਲ ਬਣਾਉਣ ਦਾ ਮੁੱਖ ਮਕਸਦ ਲੋਕਾਂ ਨੂੰ ਸਿੱਖ ਇਤਿਹਾਸ ਨਾਲ ਜਾਣੂ ਕਰਵਾਉਣਾ ਹੈ, ਤਾਂ ਜੋ ਸਿੱਖੀ ਦੀਆਂ ਜੜ੍ਹਾਂ ਹੋਰ ਮਜ਼ਬੂਤ ਹੋ ਸਕਣ ਅਤੇ ਲੋਕਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਡਾਕਟਰ ਉਬਰਾਏ ਦਾ ਧੰਨਵਾਦ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਇੱਕ ਯਾਦਗਾਰ ਇੱਥੇ ਬਣਨ ਜਾ ਰਹੀ ਹੈ, ਜਿਹੜੀ ਕਲਾ ਨੋਟ 'ਚ ਅੱਜ ਸਾਡੇ ਬਹੁਤ ਹੀ ਮਾਨਯੋਗ DC ਸਾਹਿਬ ਨਾਲ ਇਹ ਮੀਟਿੰਗ ਹੋਈ ਹੈ ਇੱਥੇ ਨਾਲ ਨਜ਼ਰ ਸਾਹਿਬ। ਸੋ ਇਹ ਜਿੱਥੇ ਪਾਰਕ 'ਚ ਅਸੀਂ ਖੜ੍ਹੇ ਹਾਂ, ਸੋ ਇਹ ਪਾਰਕ ਜਿਹੜਾ ਇਹ ਸਿਲੈਕਟ ਕੀਤਾ ਗਿਆ, ਜਿਹੜੀ ਕਿ ਬੱਕਰਬੋਟ ਦੀ ਜਗ੍ਹਾ ਹੈਗੀ ਹੈ। ਸੋ ਇਹਦੇ ਵਿੱਚ ਤਕਰੀਬਨ ਗਰਾਊਂਡ ਲੈਵਲ ਤੋਂ ਲਈਏ ਤਾਂ 70 ਫੁੱਟ ਉੱਚੀ ਜਿਹੜੀ ਹੈ ਬਿਲਡਿੰਗ ਤਿਆਰ ਕੀਤੀ ਜਾਏਗੀ। ਥੱਲੇ ਜਿਹੜਾ ਮਿਊਜ਼ੀਅਮ ਹੋਏਗਾ ਉਹਦੇ ਅੰਦਰ ਸਾਰੀਆਂ ਪਿਕਚਰਸ ਲਾਈਆਂ ਜਾਣਗੀਆਂ, ਜਿਹੜੀ ਪੂਰੀ ਹਿਸਟਰੀ ਨੂੰ ਜਿਹੜਾ ਉਹ ਦੁਹਰਾਏਗੀ। ਉਹਦੇ ਨਾਲ ਇੱਕ ਟਾਵਰ ਬਣੇਗਾ ਜਿਹੜਾ ਘੰਟਾ ਘਰ। ਸੋ ਇਹ ਬਿਲਡਿੰਗ ਤਿਆਰ ਕਰ ਦਿੱਤੀ ਜਾਏਗੀ, ਪਾਰਕ ਮੇਨਟੇਨ ਕੀਤਾ ਜਾਏਗਾ। ਸੋ ਇਹਦੇ ਨਾਲ ਜਿਹੜੀ ਮੇਨ ਚੀਜ਼ ਆਈ ਹੈ ਕਿ ਜਿੰਨੇ ਵੀ ਟੂਰਿਜ਼ਮ ਵਾਸਤੇ ਸਾਡੇ DC ਸਾਹਿਬ ਨੇ ਜੋ ਇੱਥੇ ਕਰਿਆ ਕਿ ਇਤਿਹਾਸਿਕ ਜਗ੍ਹਾ ਹੈਗੀਆਂ ਸਾਡੀਆਂ, ਅਤੇ ਅੰਮ੍ਰਿਤਸਰ ਤੋਂ ਬੱਸ ਚੱਲੇਗੀ ਇੱਕ ਜਿਹੜੀ ਕਿ ਫ੍ਰੀ ਜਿਹੜੀ ਹੈ ਉਹ ਦਰਸ਼ਨ ਕਰਾਉਣਗੇ ਜਿੰਨੇ ਸਾਡੀ ਇਤਿਹਾਸਿਕ ਜਗ੍ਹਾ ਹੈਗੀਆਂ। ਸੋ ਉਹਦੇ ਵਾਸਤੇ ਇੱਕ ਬੱਸ ਦੀ ਰਿਕੁਆਇਰਮੈਂਟ ਸੀਗੀ, ਉਹ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਵੱਲੋਂ ਅਸੀਂ ਦੱਸਿਆ ਕਿ ਉਹ ਜਿਹੜੀ ਬੱਸ ਹੈਗੀ ਹੈ ਤਕਰੀਬਨ 50-55 ਲੱਖ ਦੀ ਬੱਸ ਹੈ ਇਹ। ਸੋ ਅਲੀਸ਼ਾਨ ਇੱਕ ਬੱਸ ਬਣਾ ਕੇ ਜਿਹੜੀ ਉਹ ਦਿੱਤੀ ਜਾਏਗੀ, ਤਾਂ ਜੋ ਜਿਹੜੀਆਂ ਸੰਗਤਾਂ ਬਾਹਰੋਂ ਆਉਂਦੀਆਂ ਦਰਸ਼ਨ ਕਰਨ ਅੰਮ੍ਰਿਤਸਰ ਆਉਂਦੀਆਂ ਨੇ ਉਹ ਅੱਗੇ ਗੁਰਦਾਸਪੁਰ ਜਿੰਨਾ ਸਾਡਾ ਹਿਸਟੋਰੀਕਲ ਪਲੇਸਿਸ ਹੈਗੇ ਆ, ਸੋ ਉਹਦੇ ਵੀ ਨਾਲ ਉਹਨਾਂ ਨੂੰ ਦਰਸ਼ਨ ਕਰਾਏ ਜਾਣ। ਇਹਦੇ ਨਾਲ ਟੂਰਿਜ਼ਮ ਨੂੰ ਵੀ ਫਾਇਦਾ ਹੋਏਗਾ ਅਤੇ ਸੰਗਤਾਂ ਨੂੰ ਦਰਸ਼ਨ ਕਰਨ ਦਾ ਜਿਹੜਾ ਉਹ ਮੌਕਾ ਮਿਲੇਗਾ। ਸੋ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਸੀ, ਸਾਡੇ ਜ਼ਿਲ੍ਹੇ ਦੇ ਸਾਰੇ ਆਫਿਸਰ ਸਾਹਿਬਾਨ ਆਏ ਸੀਗੇ ਅਤੇ ਨਾਲ ਵਿਸ਼ੇਸ਼ ਤੌਰ 'ਤੇ ਸਾਡੇ ਐਸਪੀ ਸਿੰਘ ਉਬਰਾਏ ਜੀ ਜਿਹੜੇ ਕਿ ਟਰੱਸਟ ਦੇ ਚੇਅਰਮੈਨ ਨੇ, ਉਹ ਡਾਕਟਰ ਨਿੱਜਰ ਜਿਹੜੇ ਕਿ ਜ਼ਿਲ੍ਹਾ ਪਲੈਨਿੰਗ ਕਮੇਟੀ ਦੇ ਚੇਅਰਮੈਨ ਨੇ, ਉਹ ਪਲੱਸ ਹੋਰ ਵੀ ਸਾਡੇ ਪਤਵੰਤੇ ਸੱਜਣ ਜਿਹੜੇ ਹਾਜ਼ਰ ਹੋਏ ਸੀਗੇ ਮੀਟਿੰਗ 'ਚ ਇੱਥੇ। ਤੋ ਉਬਰਾਏ ਸਾਹਿਬ ਨੇ ਬੜੀ ਖੁਸ਼ੀ ਦੀ ਗੱਲ ਹੈ ਕਿ ਬੜਾ ਵੱਡਾ ਦਿਲ ਕਰਕੇ ਇੱਕ ਤਾਂ ਇੱਥੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ 'ਤੇ ਮੈਮੋਰੀਅਲ ਬਣਨਾ ਹੈ ਉਹ ਇਸੇ ਬਿਲਡਿੰਗ 'ਤੇ ਇੱਥੇ ਬਣੇਗਾ, ਸਾਰੀ ਉਹਦੀ ਪਲੈਨਿੰਗ ਹੋ ਗਈ ਹੈ ਔਰ ਬੜਾ ਅੱਛਾ ਇੱਕ ਪਾਰਕ ਵੀ ਨਾਲ ਬਣਾਇਆ ਜਾਏਗਾ ਔਰ ਇੱਕ ਯਾਦਗਾਰ ਉਹਨਾਂ ਦੇ ਨਾਮ 'ਤੇ ਬਣੇਗੀ ਜਿਹੜੇ ਕਿ ਲੋਕ ਆ ਕੇ ਦੇਖਣ ਆਉਣਗੇ। ਪੰਜਾਬ ਵਿੱਚ 14 ਫਰਵਰੀ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਮੁਹਾਲੀ ਵਿੱਚ ਵੀ ਮਾਹੌਲ ਗਰਮਾਉਣਾ ਸ਼ੁਰੂ ਹੋ ਗਿਆ। ਭਾਜਪਾ ਤੋਂ ਵੱਖ ਹੋਣ ਤੋਂ ਬਾਅਦ ਚੋਣ ਮੈਦਾਨ ਵਿੱਚ ਉਤਰੀ ਸ਼੍ਰੋਮਣੀ ਅਕਾਲੀ ਦਲ ਦੇ ਹੌਸਲੇ ਬੁਲੰਦ ਵਿਖਾਈ ਦੇ ਰਹੇ ਨੇ। ਜ਼ਿਲ੍ਹਾ ਪ੍ਰਧਾਨ ਕਮਲਜੀਤ ਸਿੰਘ ਰੂਬੀ ਜਿੱਥੇ ਵਾਰਡ ਨੰਬਰ 14 ਤੋਂ ਚੋਣ ਮੈਦਾਨ ਵਿੱਚ ਡਟੇ ਹੋਏ ਨੇ, ਉੱਥੇ ਹੀ ਉਹਨਾਂ ਨੂੰ ਮੁਹਾਲੀ ਨਿਗਮ ਚੋਣ ਦੀ ਰਣਨੀਤੀ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਈ ਗਈ 4 ਮੈਂਬਰੀ ਕਮੇਟੀ ਦਾ ਹਿੱਸਾ ਬਣਾਇਆ ਗਿਆ। ਚੋਣ ਪ੍ਰਚਾਰ ਦੀ ਮੁਹਿੰਮ ਵਿੱਚ ਤੇਜ਼ੀ ਨਾਲ ਜੁਟੇ ਰੂਬੀ ਨੇ ਦਾਅਵਾ ਕੀਤਾ ਕਿ ਮੁਹਾਲੀ ਨਿਗਮ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੇਗਾ ਅਤੇ ਮੇਅਰ ਵੀ ਅਕਾਲੀ ਦਲ ਦਾ ਬਣੇਗਾ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਵਿਕਾਸ ਵਾਲੀ ਧਿਆਨ ਦਿੱਤਾ ਅਤੇ ਵਿਕਾਸ ਵਾਲੀ ਉਹਨਾਂ ਦਾ ਵਿਜ਼ਨ ਹੈਗਾ। ਰੋਡ ਨੈਟਵਰਕਿੰਗ, ਸੈਨੀਟੇਸ਼ਨ ਐਂਡ ਬਿਲਡਿੰਗਸ, ਇਹ ਜਿੰਨੀ ਵੀ ਡਿਵੈਲਪਮੈਂਟ, ਜਿੰਨੀ ਵੀ ਕੰਸਟਰਕਸ਼ਨ ਇੱਥੇ ਹੋਈ ਹੈ, ਇਟਸ ਆਲ ਡਿਊਰਿੰਗ ਦਾ ਸ਼੍ਰੋਮਣੀ ਅਕਾਲੀ ਦਲ ਟਰਮ ਦੇ ਹੋਈ ਹੈ। ਕਾਂਗਰਸ ਦਾ ਵਿਕਾਸ ਤਾਂ ਆਪਾਂ ਜੇ ਮੈਂ ਪੰਜਾਬ ਦੀ ਤਾਂ ਗੱਲ ਹੀ ਛੱਡ ਦਿਉ, ਉਹਨਾਂ ਨੇ ਮੇਰੇ ਖਿਆਲ ਕੋਈ ਵੀ ਇਹੋ ਜਿਹਾ ਪ੍ਰੋਜੈਕਟ ਮੈਨੂੰ ਦੱਸ ਦਿਓ ਜੇ ਕੋਈ ਪੰਜਾਬ 'ਚ ਲਿਆਂਦਾ ਹੋਵੇ, ਅਤੇ ਮੋਹਾਲੀ 'ਚ ਤਾਂ ਮੇਰੇ ਖਿਆਲ ਕਿੱਟ ਵੀ ਨਹੀਂ ਕਦੀ ਉਹਨਾਂ ਨੇ ਲਾਈ। ਅਤੇ ਮੇਰੇ ਹਿਸਾਬ ਨਾਲ ਮੋਹਾਲੀ ਜਿਹੜੇ ਸ਼ਹਿਰ ਦੇ ਲੋਕ ਹੈਗੇ ਆ, ਦੇ ਆਰ ਵੈਲ ਐਜੂਕੇਟਿਡ, ਸੋ ਉਹ ਮੈਨੂੰ ਨਹੀਂ ਲੱਗਦਾ ਵੀ ਇਸ ਵਾਰੀ ਕਾਂਗਰਸ ਦੇ ਕਿਸੇ ਨੂੰ ਮੂੰਹ ਲਾਉਣਗੇ ਜਾਂ ਉਹਦੇ ਝੂਠ ਵਿਚਾਉਣਗੇ। ਸਾਡੇ ਸੈਂਟੀਮੈਂਟਸ ਕਿਸਾਨਾਂ ਨਾਲ ਜੁੜੇ ਹੋਏ ਆ, ਹਰ ਪੰਜਾਬੀ ਨੂੰ, ਹਰ ਜਿਹੜੇ ਵੀ ਹਿੰਦੁਸਤਾਨ ਦੇ ਵਿੱਚ ਬੰਦਾ ਬੈਠਾ ਹੈਗਾ ਉਹਨੂੰ ਇਸ ਵੇਲੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਦੇ ਨਾਲ ਉਹਨਾਂ ਦੀ ਪਾਵਰ ਵਧਾਉਣੀ ਚਾਹੀਦੀ ਆ। ਪਰ ਇੱਥੇ ਪੰਜਾਬ ਦੇ ਕਾਂਗਰਸ ਸਰਕਾਰ ਨੇ ਸਾਡੇ 'ਤੇ ਚੋਣਾਂ ਥੋਪਤੀਆਂ, ਇਹਨਾਂ ਨੇ ਸ਼ਾਇਦ ਇਹ ਸੋਚਿਆ ਵੀ ਮੋਸਟ ਆਫ ਦਾ ਪੰਜਾਬ ਤਾਂ ਉੱਥੇ ਬੈਠਾ ਵੀ ਅਸੀਂ ਪਿੱਛੋਂ ਸ਼ਾਇਦ ਕੋਈ ਧਾਂਦਲੀਆਂ ਕਰਕੇ ਆਪਣੇ ਆਪਣੇ ਉਹਨਾਂ ਨੂੰ ਬਣਾ ਲਿਆਂਗੇ, ਪਰ ਇੱਦਾਂ ਨਹੀਂ ਹੋਣਾ। ਸ਼੍ਰੋਮਣੀ ਅਕਾਲੀ ਦਲ ਇਹਨਾਂ ਇਲੈਕਸ਼ਨ ਲਈ ਤਿਆਰ ਬਿਰ ਤਿਆਰ ਹੈ, ਠੀਕ ਹੈ। ਅਸੀਂ ਆਪਣੀ ਪੂਰੀ ਜ਼ੋਰ ਨਾਲ, ਪੂਰੀ ਆਪਣੀ ਰਣਨੀਤੀ ਨਾਲ ਇਹ ਇਲੈਕਸ਼ਨ ਲੜ ਰਹੇ ਹਾਂ, ਅਤੇ ਉਮੀਦ ਵੀ ਹੈ ਅਤੇ ਵਿਸ਼ਵਾਸ ਵੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੈਕਸੀਮਮ ਅਸੀਂ ਕੈਂਡੀਡੇਟ ਜਿੱਤ ਕੇ ਆਵਾਂਗੇ। ਉੱਧਰ ਵਾਰਡ ਨੰਬਰ 13 ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਰੇਸ਼ ਕੁਮਾਰੀ ਵੀ ਵਿਕਾਸ ਦੇ ਕੰਮਾਂ ਲਈ ਲੋਕਾਂ ਤੋਂ ਵੋਟ ਦੀ ਅਪੀਲ ਕਰਦੇ ਹੋਏ ਨਜ਼ਰ ਆਏ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜੇ ਮੈਨੂੰ ਵੱਧ ਚੜ੍ਹ ਕੇ ਵੋਟਰ ਦੇਣ ਅਤੇ ਮੈਂ ਆਪਣੇ ਏਰੀਏ ਵਿੱਚ ਕਾਮਯਾਬ ਹੋ ਕੇ ਉਹਨਾਂ ਦੀ ਵੱਧ ਚੜ੍ਹ ਕੇ ਸੇਵਾ ਕਰਾਂ। ਲਗਾਤਾਰ 5 ਕੌਂਸਲ ਚੋਣਾਂ ਵਿੱਚ ਜਿੱਤ ਦਰਜ ਕਰਦੇ ਆ ਰਹੇ ਵਾਰਡ ਨੰਬਰ 50 ਤੋਂ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਮੈਣੀ ਆਪਣੇ ਕੰਮਾਂ ਦੇ ਦਮ ਉੱਤੇ ਇੱਕ ਵਾਰ ਫਿਰ ਜਿੱਤ ਦਾ ਦਾਅਵਾ ਕਰਦੇ ਹੋਏ ਨਜ਼ਰ ਆਏ। ਮੈਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਵੋਟਾਂ ਪਾਓ,
ਉਹ ਸਾਹਮਣੇ ਦਿਖੇ, ਸਾਹਮਣੇ ਆਏ। ਫਿਲਹਾਲ ਇਸ ਬੁਲੇਟਿਨ 'ਚ ਇੰਨਾ ਹੀ, ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।